ਇਤਿਹਾਸਿਕ ਗੁਰੂ ਘਰ ਦੇ ਲੰਗਰ ਹਾਲ ਦੇ ਵਿੱਚ ਇੱਕ ਸਿਲੰਡਰ ਬਲਾਸਟ ਹੋ ਗਿਆ ਜਿਸ ਦੇ ਨਾਲ 5 ਬੱਚਿਆਂ ਸਣੇ 7 ਸੇਵਾਦਾਰ ਝੁਲਸ ਗਏ ਜਿਨ੍ਹਾਂ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ। ਫਿਰੋਜ਼ਪੁਰ ਦੇ ਇਤਿਹਾਸਿਕ ਗੁਰਦੁਆਰਾ ਜਾਮਨੀ ਸਾਹਿਬ ਦੇ ਵਿੱਚ ਇਹ ਘਟਨਾ ਘਟੀ। ਗਣੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ। ਲੰਗਰ ਹਾਲ ਦੇ ਵਿੱਚ ਕਾਫੀ ਸਿਲੰਡਰ ਪਏ ਸੀ ਜਿਨ੍ਹਾਂ ਦੇ ਵਿੱਚੋਂ ਇੱਕ ਲੀਕ ਹੋਇਆ ਤੇ ਜ਼ੋਰਦਾਰ ਬਲਾਸਟ ਹੋ ਗਿਆ ਔਰ 7 ਸੇਵਾਦਾਰ ਇੱਥੇ ਝੁਲਸ ਗਏ ਜਿਨ੍ਹਾਂ ਦੇ ਵਿੱਚ 5 ਸਕੂਲੀ ਬੱਚੇ ਸੀ। ਧਮਾਕਾ ਇੰਨੀ ਜ਼ੋਰ ਨਾਲ ਹੋਇਆ ਕਿ ਲੰਗਰ ਹਾਲ ਦੇ ਦਰਵਾਜ਼ੇ ਤੱਕ ਟੁੱਟ ਗਏ। ਘਟਨਾ ਤੋਂ ਬਾਅਦ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਜਿਨ੍ਹਾਂ ਦੇ ਵੱਲੋਂ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ। ਤਾਂ ਇਤਿਹਾਸਿਕ ਗੁਰੂ ਘਰ ਦੇ ਵਿੱਚ ਇੱਕ ਸਿਲੰਡਰ ਬਲਾਸਟ ਹੋ ਗਿਆ। ਅੱਗ ਲੱਗਣ ਕਾਰਨ 7 ਸੇਵਾਦਾਰ ਝੁਲਸ ਗਏ। ਜ਼ਖਮੀਆਂ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ। ਇਹਨਾਂ ਦੇ ਵਿੱਚੋਂ 5 ਸਕੂਲੀ ਬੱਚੇ ਨੇ ਜੋ ਇੱਥੇ ਮੱਥਾ ਟੇਕਣ ਆਏ ਸੀ। ਗਣੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ। ਜੋ ਝੁਲਸੇ ਨੇ ਉਹਨਾਂ ਨੂੰ ਸਰਕਾਰੀ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ। ਆਪਣਾ ਪਿਆਣੇ ਯੂਨੀਵਰਸਿਟੀ ਦੇ ਨੇ ਇਹ ਗੁਰੂ ਸਾਹਿਬ ਗੁਰਦੁਆਰੇ ਸੇਵਾ ਕਰਨ ਗਏ ਸੀ ਅਤੇ ਉਹ ਕਹਿੰਦੇ ਅੰਦਰ ਸੇਵਾ ਕਰਨੀ। ਜਦੋਂ ਅੰਦਰੇ ਪਹੁੰਚੇ ਅਤੇ ਬਾਬੇ ਨੂੰ ਪੁੱਛਿਆ ਉੱਥੋਂ ਕਿਤੋਂ ਕਿ ਸਿਲੰਡਰ ਤਾਂ ਨਹੀਂ ਅੰਦਰ ਚੱਲ ਰਿਹਾ, ਕਹਿੰਦੇ ਨਹੀਂ। ਇਹ ਅੰਦਰ ਪਹੁੰਚੇ ਯੱਕਦਮ ਆ ਕੇ ਸਿਲੰਡਰ ਨੇ ਹੌਲਾ ਕੀਤਾ, ਅੱਗ ਨੇ ਉਹ ਫ੍ਰੀ ਹੋ ਗਿਆ। ਇਸ ਕਰਕੇ 5 ਸੀ, 5 ਅੱਗ ਦੀ ਚਪੇਟ 'ਚ ਆ ਸੇਵਾ ਕਰ ਰਹੇ ਸੀ। ਹਾਂ, ਸੇਵਾ ਕਰ ਰਿਹਾ। ਸਕੂਲ ਬੱਚੇ ਨੇ? ਸਕੂਲ ਦੇ ਬੱਚੇ ਜੀ। ਕਿੰਨੇ ਬੱਚੇ? ਸਕੂਲ ਗ੍ਰਾਮੀਣ ਸਕੂਲ ਦੇ ਬੱਚੇ, ਸਰਕਾਰੀ ਪ੍ਰਾਈਵੇਟ ਸਕੂਲ ਹੈ ਉੱਥੇ ਹੀ ਪਿਆਰੇ। ਕਿੰਨੇ ਬੱਚੇ ਜਗਦੇ ਆ? ਆਪਣੇ 5 ਬੱਚੇ। ਨੁਕਸਾਨ ਤਾਂ ਹੁਣ ਅਜੇ ਕੋਈ ਪਤਾ ਨਹੀਂ। ਅਸੀਂ ਤਾਂ ਜਦੋਂ ਪਤਾ ਲੱਗਾ ਦਫ਼ਤਰ ਪਹਿਲਾਂ ਗੇੜਾ ਵੀ ਮਾਰਿਆ, ਇੱਕ ਗੇੜਾ ਮਾਰ ਕੇ ਬਾਹਰ ਹੀ ਨਿਕਲ ਕੇ ਦਫ਼ਤਰ ਹੀ ਪਹੁੰਚੇ ਹਾਂ ਅਤੇ ਉੱਧਰ ਇਹ ਅੱਗ ਲੱਗੀ, ਪਤਾ ਨਹੀਂ ਅੱਗ ਲੱਗੀ ਕਿਵੇਂ, ਇਹ ਹੁਣ ਬਾਅਦ 'ਚ ਹੀ ਪਤਾ ਲੱਗੇਗਾ। ਵੇਖਣ ਦੇ ਸਿਲੰਡਰ ਫਟਿਆ ਹੀ ਦੱਸ ਰਹੇ ਸੀ, ਪਤਾ ਨਹੀਂ ਹੁਣ ਅੰਦਰ ਵੜਿਆ ਨਹੀਂ ਨਾ ਕੋਈ, ਜਾਂ ਫਿਰ ਭੱਜ ਗਏ। ਆਹ ਤੁਹਾਡੇ ਸਾਹਮਣੇ ਚਾਰ ਕਿੰਨੇ ਹੈਗੇ ਨੇ? ਤਿੰਨ ਚਾਰ ਹੋ ਕਿੰਨੇ ਨੇ ਜੀ? 4-5 ਦੋ ਤਿੰਨ ਮੁਲਾਜ਼ਮ ਇਹ ਲੰਗਰ ਦੇ ਵਿੱਚ ਹੋਈ ਜੀ। ਲੰਗਰ ਇਹ ਥੋੜ੍ਹੀ ਦੇਰ ਪਹਿਲਾਂ 5 ਪੇਸ਼ੈਂਟਸ ਆਏ ਨੇ, ਬਰਨਸ ਕੇਸ ਹੈਗੇ ਨੇ, ਕਾਫੀ ਐਕਸਟੈਂਸਿਵ ਬਰਨਸ ਵੀ ਹੈ ਕੁਛ ਤੇ, ਜਿਹੜੇ ਸੁਣਿਆ ਕਿ ਗੁਰਦੁਆਰਾ ਸਾਹਿਬ ਅਜੀਤਪੁਰ ਚ ਉੱਥੇ ਸਿਲੰਡਰ ਬਲਾਸਟ ਹੋਇਆ ਤੇ ਉੱਥੇ ਅੱਗ ਲੱਗੀ ਜੀ। ਇਹ ਕਿੰਨੇ ਮਰੀਜ਼ ਹੈਗੇ ਨੇ? 5 ਪੇਸ਼ੈਂਟ ਹੋਏ ਜੀ। ਕੀ ਕੀ ਨਾਮ ਹੈ ਜੀ? ਉਹਦਾ ਨਾਮ ਹੈਗਾ ਜੀ ਰਾਜਪਾਲ, ਗੁਰਬਖਸ਼ ਸਿੰਘ, ਜਗਸੀਰ ਸਿੰਘ, ਆਕਾਸ਼ਦੀਪ ਸਿੰਘ ਤੇ ਰਾਮ ਭਗਵਾਨ। ਠੀਕ ਨੇ ਪੇਸ਼ੈਂਟ? ਠੀਕ ਨੇ। ਇੱਕ ਪੇਸ਼ੈਂਟ ਦੇ ਬਰਨਸ ਥੋੜਾ ਜ਼ਿਆਦਾ ਹੀ ਹੈਗੇ ਆ, ਬਾਕੀ ਸਰਜਨ ਦੇਖ ਰਹੇ ਆ, ਕੋਈ ਦੱਸਣਗੇ ਜੇ ਰੈਫਰ ਕਰਨਾ ਜੋ ਕੇ ਹੋਈ। ਲੰਗਰ ਹਾਲ ਦੇ ਵਿੱਚ ਇੱਕ ਸਟੋਰ ਰੂਮ ਸੀਗਾ ਜਿਹਦੇ ਵਿੱਚ ਸਿਲੰਡਰ ਪਏ ਹੁੰਦੇ ਆ, ਜਿਹਨਾਂ ਸਿਲੰਡਰਾਂ ਦੇ ਵਿੱਚੋਂ ਕਈ ਵਾਰ ਸਿਲੰਡਰ ਜਿਹੜੇ ਆ ਬੰਦ ਕਮਰੇ ਦੇ ਵਿੱਚ ਸੀਗੇ, ਉਹਨਾਂ ਵਿੱਚੋਂ ਗੈਸ ਲੀਕੇਜ ਹੋਈ ਹੈ। ਉਸ ਤੋਂ ਬਾਅਦ ਜਿਹੜੀ ਹੈਗੀ ਆ ਇੱਕ ਭੱਠੀ ਵਿੱਚ ਜਿਹੜੇ ਆ ਉਹ ਜਿੱਥੇ ਅੱਠ ਸਬਜ਼ੀਆਂ ਵਾਲਾ ਬਣ ਰਹੀਆਂ ਸੀ, ਅਤੇ ਜਦੋਂ ਕੋਈ ਦਰਵਾਜ਼ਾ ਕਿਸੇ ਨੇ ਰੋਡ ਪੈਣ 'ਤੇ ਦਰਵਾਜ਼ਾ ਖੁੱਲ੍ਹਿਆ, ਜਦੋਂ ਦਰਵਾਜ਼ਾ ਖੁੱਲ੍ਹਿਆ ਤਾਂ ਗੈਸ ਲੀਕੇਜ ਜਿਹੜੀ ਹੋ ਕੇ ਬਾਹਰ ਨਿਕਲੀ ਹੋਈ ਸੀਗੀ ਅਤੇ ਉਹਨੇ ਅੱਗ ਪਕੜ ਲਈ। ਅੱਗ ਪਕੜਨ ਦੇ ਨਾਲ ਜਿਹੜੇ ਉੱਥੇ ਬੰਦੇ ਕੰਮ ਕਰ ਰਹੇ ਸੀ, ਜਿਹਨਾਂ ਦੇ ਵਿੱਚੋਂ 7 ਬੰਦੇ ਜਿਹੜੇ ਹੈਗੇ ਆ ਉਹ ਇੰਜਰਡ ਹੋਏ ਆ, ਜਿਹਨਾਂ 'ਚੋਂ ਇੱਕ ਦੀ ਹਾਲਤ ਜਿਹੜੀ ਆ ਉਹ ਗੰਭੀਰ ਆ, ਉਹਨਾਂ ਨੂੰ ਦਾਖਲ ਕਰਵਾ ਦਿੱਤਾ ਗਿਆ ਇੱਥੇ ਉੱਪਰ ਮੱਕੇ ਹਸਪਤਾਲ ਸਾਹਿਬ ਬਣ ਗਏ ਹੋਏ ਆ। ਅਤੇ ਅਸੀਂ ਰੀਸੈਂਟਲੀ ਇੱਥੇ ਬੜੀ ਫੋਰਸ ਦੇ ਮੌਕੇ 'ਤੇ ਸੁਣੀ ਕਿ ਫਾਇਰ ਬ੍ਰਿਗੇਡ ਆ ਗਈ ਸੀ, ਅੱਗ 'ਤੇ ਕਾਬੂ ਪਾ ਲਿਆ, ਪੋਜੀਸ਼ਨ ਜਿਹੜੀ ਹੈ ਨੋਰਮਲ ਹੈ, ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ, ਘਬਰਾਉਣ ਦੀ ਕੋਈ ਲੋੜ ਨਹੀਂ ਹੈ ਜੀ। ਬਾਕੀ ਮਹਾਰਾਜ ਦਾ ਦਿੱਤਾ ਹੋਇਆ ਜਿਹੜਾ ਗੁਰੂ ਰਾਮਦਾਸ ਜੀ ਨੇ ਸੱਚੇ ਪਾਤਸ਼ਾਹ ਸਾਹਿਬ ਨੂੰ ਹੱਥ ਦੇ ਕੇ ਰੱਖਿਆ। ਇਹ ਵੱਡਾ ਹਾਦਸਾ ਹੋ ਇੱਕ ਟੱਲ ਗਿਆ ਜੀ, ਆਪਾਂ ਇਹ ਵੀ ਕਹੀਏ ਤਾਂ ਕਾਫੀ ਸਿਲੰਡਰ ਸੀ। ਹਾਂਜੀ ਹਾਂਜੀ ਜੀ, ਇਹ ਤਾਂ ਜ਼ਰੂਰੀ ਹੈ ਜੀ, ਜਿੱਥੇ ਸਿਲੰਡਰ ਪਿਆ, ਪਰ ਫਿਰ ਵੀ ਇੱਥੇ ਜਿਹੜੇ ਉਹਨਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅੱਗ ਭਿਆਉ ਜੰਤਰ ਜਿਹੜੇ ਹੈਗੇ ਸੀਗੇ ਜੀ,
ਉਹ ਨੋਰਮਲੀ ਉਹਨਾਂ ਨੇ ਅੱਗ ਬੁਝਾਉਣ ਦਾ ਜਿਹੜੇ ਹੈਗੇ ਆ ਉਹਨਾਂ ਨੇ ਪਹਿਲਾਂ ਹੀ ਆਪਣਾ ਅਰੇਂਜਮੈਂਟ ਕੀਤਾ ਹੋਇਆ ਸੀ, ਜਿਹਨਾਂ ਕਰਕੇ ਉਹ ਉਸ ਤੋਂ ਵੀ ਵੱਧ ਬਚਾਅ ਜਿਹੜਾ ਉਹ ਲੋਕਲ ਹੋ ਗਈ ਉਹਨਾਂ ਨੇ ਆਪਣੇ ਯੂਜ਼ ਕਰਕੇ ਅਤੇ ਜਿਹਨਾਂ ਕਰਕੇ ਬਚਾਅ ਹੋ ਗਿਆ। ਇਹ ਸਰ ਲੰਗਰ ਬਣਦਾ ਸੀਗਾ ਇੱਥੇ ਜਿਹੜਾ ਨਾਲ ਹੀ ਔਰ ਨਾਲ ਲੰਗਰ ਛੱਕਿਆ ਵੀ ਜਾਂਦਾ ਸੀਗਾ? ਇਹ ਲੰਗਰ ਜਿਹੜਾ ਛੱਕਣ ਵਾਲਾ ਜੀ ਉਹ ਅਲੱਗ ਆ ਅਤੇ ਲੰਗਰ ਬਣਨ ਦਾ ਅਲੱਗ ਸਿਸਟਮ ਆ। ਇਹ ਇੱਕ ਛੋਟਾ ਜਿਹਾ ਸਟੋਰੇਜ ਰੂਮ ਆ ਜਿੱਥੇ ਸਿਲੰਡਰ ਰੱਖੇ ਜਾਂਦੇ ਗੈਸ ਲੀਕ ਕਰਕੇ ਹੋਇਆ, ਗੈਸ ਲੀਕ ਕਰਕੇ ਜੀ। ਬਾਕੀ ਜਿਹੜੀ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਜੀ, ਜੋ ਵੀ ਹੋਏਗਾ ਆਪਣੇ ਚੀਜ਼ ਦੇ ਸਭ ਧਿਆਨ ਵਿੱਚ ਆਉਂਦਾ ਜਾਏਗਾ।